समाज पार्टी हलका आदमपुर के समूह वर्करा वालों SHO आदमपुर भरत मसीह के खिलाफ यह रोस प्रदर्शन किया जा रहा। रोस प्रदर्शन इस करके किया जा रहा कि इस थाने के अंदर गरीबों की दलतों की पछड़ियों की कोई सुनवाई नहीं है। कुछ दिन पहला नाजका पिंड के अंदर गोली चली, साढ़े वर्कर नू मारन दा जतन किया पर उदी कोई सुनवाई नहीं हुई। मैनू SSP साहब नाल गल करनी पई और SSP साहब दे कहण दे उते इत्थे दे SHO ने परचा दर्ज किया। पिछले 8 तरीक तो लैके अज 8 तरीक तक एक महीना हो चुका है, भरत मसीह ने उन्हां दोषियों नू गिरफ्तार नहीं किया और अकाली दल भाजपा की शह के उत्ते उन्हां दोषियों नू गिरफ्तार नहीं कर रहा। कुछ दिन पहला साडी दलित भैण नू ਢੇੜਾ ਪਿੰਡ ਦੇ ਵਿੱਚ ਕੁਝ ਪਿੰਡ ਦੇ ਗੁੰਡੇ ਅੰਸਰਾਂ ਨੇ ਘਰ ਜਾ ਕੇ ਕੁੱਟਿਆ, ਇੰਨਾ ਜ਼ਿਆਦਾ ਕੁੱਟਿਆ ਕਿ ਉਹ ਬੇਹੋਸ਼ ਹੋ ਗਈ ਔਰ ਉਸਦੇ ਕੱਪੜੇ ਪਾੜ ਦਿੱਤੇ, ਉਹਨੂੰ ਖੜੀਸਿਆ ਗਿਆ ਔਰ ਉਹਦੀ ਵੀ ਸੁਣਵਾਈ ਨਹੀਂ ਹੋਈ। ਮੈਂ ਇਸ ਸਬੰਧ ਦੇ ਅੰਦਰ DSP ਸਾਹਿਬ ਨਾਲ ਗੱਲ ਕੀਤੀ ਔਰ SHO ਤੱਕ ਕਦੇ ਸਾਡਾ ਟੈਲੀਫੋਨ ਵੀ ਚੱਕਣਾ ਮੁਨਾਸਬ ਨਹੀਂ ਸਮਝਦਾ ਔਰ ਇਹੋ ਜਿਹੇ ਹੋਰ ਮਸਲੇ ਨੇ। ਕਪੂਰ ਪਿੰਡ ਦਾ ਮਸਲਾ ਹੈ ਕਿ ਕਿਸੇ ਦਾ 12,000 ਰੁਪਇਆ ਦੇਣਾ ਸੀ, 60,000 ਰੁਪਇਆ ਲਿਖਵਾ ਲਿਆ ਔਰ ਸਾਨੂੰ ਪੁਲਿਸ ਜਾਣ ਬੁੱਝ ਕੇ ਪ੍ਰੇਸ਼ਾਨ ਕਰ ਰਹੀ ਹੈ। ਬਹੁਤ ਸਾਰੇ ਮਾਮਲਿਆਂ ਨੂੰ ਲੈ ਕੇ ਮੈਂ SSP ਸਾਹਿਬ ਨੂੰ ਵੀ ਬੇਨਤੀ ਕਰ ਚੁੱਕਾ, DSP ਸਾਹਿਬ ਨੂੰ ਬੇਨਤੀ ਕਰ ਚੁੱਕਾ, SSP ਦੇ ਨਾਲ ਹੈੱਡਕੁਆਟਰ ਸਾਹਿਬ ਨੂੰ ਬੇਨਤੀ ਕਰ ਚੁੱਕਾ ਪਰ ਸਾਡੀ ਕੋਈ ਸੁਣਵਾਈ ਨਾ ਹੋਣ ਦੇ ਕਾਰਨ ਅੱਜ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਨੂੰ ਮਜਬੂਰ ਹੋ ਕੇ SHO ਭਰਤ ਮਸੀਹ ਆਦਮਪੁਰ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਕਰਨਾ ਪਿਆ। ਅੱਜ ਦੇ ਇਸ ਮੁੱਦੇ ਦੇ ਉੱਤੇ ਸਾਡੀ ਮੁੱਖ ਮੰਗ ਹੈ ਕਿ 5 ਦਿਨ ਦੇ ਅੰਦਰ ਅੰਦਰ ਇਥੋਂ ਦੇ SHO ਭਰਤ ਮਸੀਹ ਨੂੰ ਤੁਰੰਤ ਜਿਹੜਾ ਔਰ ਤਬਦੀਲ ਕੀਤਾ ਜਾਵੇ। ਜਿਹੜੀ ਜਾਣ ਬੁੱਝ ਕੇ ਦੋਸ਼ੀਆਂ ਦੇ ਖਿਲਾਫ ਇਹਨੇ ਕਾਰਵਾਈ ਨਹੀਂ ਕੀਤੀ, ਇਹਨੂੰ ਜਿਹੜਾ ਤੁਰੰਤ ਹੈ ਉਹ ਸਸਪੈਂਡ ਕੀਤਾ ਜਾਵੇ। ਇਹ ਸਾਡੀ ਅੱਜ ਦੀ ਮੁੱਖ ਮੰਗ ਹੈ ਔਰ 5 ਦਿਨ ਬਾਅਦ ਅਗਰ ਭਰਤ ਮਸੀਹ ਇਸ ਥਾਣੇ ਦੇ ਵਿੱਚ SHO ਰਿਹਾ ਤਾਂ ਅਸੀਂ ਬਹੁਤ ਵੱਡਾ ਸਖਤ ਫੈਸਲਾ ਲੈ ਕੇ ਆਦਮਪੁਰ ਹਲਕੇ ਦੇ ਅੰਦਰ ਇੱਕ ਏਡਾ ਵੱਡਾ ਰੋਸ ਪ੍ਰਦਰਸ਼ਨ ਰੋਸ ਮੁਜ਼ਾਹਰਾ ਕਰਾਂਗੇ ਕਿ SSP ਸਾਹਿਬ ਨੂੰ ਔਰ ਪੰਜਾਬ ਦੀ ਅਕਾਲੀ ਭਾਜਪਾ ਸਰਕਾਰ ਨੂੰ ਜਿਨ੍ਹਾਂ ਦੀ ਸ਼ਹਿ ਦੇ ਉੱਤੇ ਇਹਨੂੰ ਇੱਥੇ SHO ਲਗਾਇਆ ਹੋਇਆ ਅਸੀਂ ਸਰਕਾਰ ਦੇ ਨੱਕ ਵਿੱਚ ਦਮ ਕਰ ਦਿਆਂਗੇ ਕਿ ਉਹ ਭਰਤ ਮਸੀਹ ਨੂੰ ਇੱਥੋਂ ਬਦਲਣ ਦੇ ਲਈ ਫਿਰ ਮਜਬੂਰ ਹੋ ਜਾਣਗੇ। ਤੋ ਮੈਂ ਜਿੰਨੇ ਵੀ ਵਰਕਰ ਬਹੁਜਨ ਸਮਾਜ ਪਾਰਟੀ ਦੇ ਆਏ ਆ ਸਿਰਫ ਅੱਜ ਅਸੀਂ ਅਹੁਦੇਦਾਰ ਬੁਲਾਏ ਆ, ਫਿਰ ਅਸੀਂ ਵਰਕਰ ਬੁਲਾਵਾਂਗੇ, ਗਲੀਆਂ ਬਾਜ਼ਾਰਾਂ ਤੱਕ ਜਾਵਾਂਗੇ, ਸੜਕਾਂ ਰੇੜੀ ਖੋਖੇ ਵਾਲੇ ਟੈਕਸੀ ਸਟੈਂਡਾਂ ਦੇ ਉੱਤੇ ਜਾ ਕੇ ਅਸੀਂ ਭਰਤ ਮਸੀਹ ਦੇ ਖਿਲਾਫ ਇੱਕ ਬਹੁਤ ਵੱਡਾ ਇਸ ਹਲਕੇ ਦੇ ਅੰਦਰ ਜਹਾਦ ਖੜਾ ਕਰਾਂਗੇ। ਤੋ ਮੈਂ ਬਹੁਜਨ ਸਮਾਜ ਪਾਰਟੀ ਦਾ ਆਦਮਪੁਰ ਹਲਕਾ ਤੋਂ ਉਮੀਦਵਾਰ ਹੋਣ ਦੇ ਨਾਤੇ ਇਸ ਗੱਲ ਦਾ ਐਲਾਨ ਕਰਦਾ ਕਿ ਬਹੁਜਨ ਸਮਾਜ ਪਾਰਟੀ ਦੇ ਕਿਸੇ ਵੀ ਵਰਕਰ ਦੇ ਉੱਤੇ ਕਿਸੇ ਕਿਸਮ ਦੀ ਵੀ ਕੋਈ ਕੁਤਾਹੀ ਕੋਈ ਜ਼ੁਲਮ ਜ਼ਿਆਦਤੀ ਨਹੀਂ ਹੋਣ ਦੇਵਾਂਗੇ, ਭਾਵੇਂ ਸਾਨੂੰ ਕੋਈ ਵੀ ਉਹਦੀ ਕੀਮਤ ਚੁਕਾਉਣੀ ਪਵੇ। ਜਿੰਨਾ ਚਿਰ ਭਰਤ ਮਸੀਹ SHO ਨੂੰ ਇਥੋਂ ਬਦਲ ਨਹੀਂ ਦਿੱਤਾ ਜਾਂਦਾ ਔਰ ਜਿਹੜੀ ਉਹਨਾਂ ਨੇ ਕਾਰਵਾਈ ਜਾਣ ਬੁੱਝ ਕੇ ਨਹੀਂ ਕੀਤੀ ਉਹਦੇ ਖਿਲਾਫ਼ ਕਾਰਵਾਈ ਨਹੀਂ ਕੀਤੀ ਜਾਂਦੀ, ਉਹਨਾਂ ਚਿਰ ਬਹੁਜਨ ਸਮਾਜ ਪਾਰਟੀ ਆਪਣਾ ਸੰਘਰਸ਼ ਜਾਰੀ ਰੱਖੇਗੀ। ਜੈ ਭੀਮ ਜੈ ਭਾਰਤ। ਖਾਸ ਸੇਵਾ ਸਿੰਘ ਰੱਤੂ ਜ਼ਿਲ੍ਹਾ ਸੈਕਟਰੀ ਇੰਚਾਰਜ ਵਿਧਾਨਸਭਾ ਹਲਕਾ ਆਦਮਪੁਰ, ਹੋਰ ਜ਼ੋਰ ਰਿਪੀਟ ਕਰਦਾ ਔਰ ਚੇਤਾਵਨੀ ਦਿੰਦਾ ਪੁਲਿਸ ਪ੍ਰਸ਼ਾਸਨ ਨੂੰ ਕਿਉਂਕਿ SHO ਧੱਕੇ ਮਾਰੇ, ਫਿਰ ਚਪੇੜਾਂ ਮਾਰੀਆਂ ਔਰ ਫਿਰ ਬਾਹਰੋਂ ਪੁਲਿਸ ਵੀ ਬਾਹਰ ਲੈ ਗਿਆ, ਪਹਿਲੇ ਅੰਦਰ ਬਹੁਤ ਕੁੱਟਿਆ ਫਿਰ ਬਾਹਰ ਇੱਥੇ ਤੱਕ ਮੈਂ ਉਹਦੇ ਘਰਦਿਆਂ ਨੇ ਮਾਂ ਸੱਸ ਨੇ ਸੱਦਿਆ ਸੀਗਾ। ਵਜ੍ਹਾ ਤਾਂ ਮੈਨੂੰ ਇਸ ਗੱਲ ਦਾ ਪਤਾ ਨਹੀਂ, ਬਸ ਇਸ ਜਾਂ ਮੈਨੂੰ ਘਰ ਦਾ ਪਤਾ ਮੈਨੂੰ ਨਹੀਂ ਪਤਾ ਕੀ ਹੋਈ ਜਾਂ ਕੀ ਨਹੀਂ, ਯਾਨੀ ਕਿ 8:30 ਦਾ ਟਾਈਮ ਆ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ। ਮੇਰਾ ਘਰ ਵਾਲਾ ਕੰਮ ਤੇ ਗਿਆ ਸੀ, ਅਗਰ ਜੇ ਏਦਾਂ ਦੀ ਗੱਲ ਹੋਈ ਤਾਂ ਮੈਂ ਆਪਣੇ ਘਰ ਵਾਲੇ ਨੂੰ ਘਰ ਰੱਖ ਦੀ, ਏਦਾਂ ਦੀ ਕੋਈ ਗੱਲ ਨਹੀਂ ਸੀਗੀ। ਉਹਨੇ ਆ ਕੇ ਕੁੰਡਾ ਜਖਦਮ ਖੋਲਿਆ, ਖੋਲ ਕੇ ਮੇਰੇ ਨਾਲ ਹੱਥੋਂਪਾਈ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਨੇ ਕੀ ਕੀਤਾ, ਕੋਈ ਕਾਰਵਾਈ ਕਾਰਵਾਈ ਪੁਲਿਸ ਨੇ ਹਜੇ ਕੋਈ ਕਾਰਵਾਈ ਕਿੰਨਾ ਚਿਰ ਹੋ ਗਿਆ ਢੇਲਾ ਪਿੰਡ ਦਾ ਮਾਮਲਾ ਸੀ, ਦੋ ਭਰਾਵਾਂ ਦਾ ਮਾਮਲਾ ਸੀ, ਬਹੁਤ ਗਰੀਬ ਫੈਮਿਲੀ ਨੂੰ। ਉਹਦੀ ਸਟੇਟਮੈਂਟ ਦੇ ਮੁਤਾਬਕ ਜੋ ਕਾਰਵਾਈ ਬਣਦੀ 323 ਰੁਪਏ ਬਣਦੀ ਸੀ, ਉਹ ਨਹੀਂ ਸੀ ਆ ਕੇ ਜਿਹੜੇ ਜਿਨ੍ਹਾਂ ਦੇ ਖਿਲਾਫ਼ ਉਹ ਆਈ ਸੀਗੀ ਉਹਨਾਂ ਨੂੰ ਲਿਆ ਕੇ ਜਿਹੜਾ ਅਰੈਸਟ ਕੀਤੇ ਆ ਬੰਦੇ। ਇਹ ਸਿਰਫ ਮੇਅਰ
ਜਿਹੜੀ ਆ ਖਾਲੀ ਸ਼ੁਰ ਸਾਡੇ ਗੋਲੀ ਵਰਕਰ ਦੇ ਉੱਤੇ ਚੱਲੀ ਐਸ ਐਚ ਓ ਨੂੰ ਫੋਨ ਕੀਤੇ ਇੱਥੇ ਫੋਨ ਆਇਆ ਕਿਸੇ ਬੰਦੇ ਨੇ ਚਾਰ ਦਿਨ ਜਾ ਕੇ ਮੌਕਾ ਨਹੀਂ ਦਿੱਤਾ ਮੈਂ ਉਦੋਂ ਬਾਅਦ ਐਸ ਐਸ ਪੀ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੂੰ ਬੇਨਤੀ ਕੀਤੀ ਔਰ ਉਹਨਾਂ ਨੇ ਮੇਰੇ ਬੈਠਿਆਂ ਐਸ ਐਚ ਓ ਨੂੰ ਫੋਨ ਕੀਤਾ ਬਈ ਤੁਰੰਤ ਕੇਸ ਰਜਿਸਟਰ ਕਰ ਸਭ ਕੁਛ ਕਰ ਗ੍ਰਿਫ਼ਤਾਰ ਕਰ ਇੱਕ ਵਾਰੀ ਵੀ ਉਸ ਬੰਦੇ ਨੂੰ ਗ੍ਰਿਫ਼ਤਾਰ ਕਰਨ ਦੇ ਲਈ ਕੋਈ ਮਾਮਲਾ ਨਹੀਂ ਸਾਡਾ ਵਰਕਰ ਇੱਥੇ ਬਜ਼ੁਰਗ ਨੰਬਰ ਦੋ ਭੇੜਾ ਪਿੰਡ ਦੇ ਵਿੱਚ ਸਾਡੀ ਭੈਣ ਇੱਕ ਤਾਂ ਦਿਮਾਗੋਂ ਥੋਤੀ ਬੇਚਾਰੀ ਉਹਦੇ ਪਿੰਡ ਦੇ ਬੰਦਿਆਂ ਨੇ ਉਹਨੂੰ ਘਰ ਜਾ ਕੇ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਕੁੱਟਿਆ ਕਿਸੇ ਨੇ ਨਹੀਂ ਸੁਣੀ ਮੈਂ ਡਿਪਟੀ ਸਾਹਿਬ ਦੇ ਕੋਲ ਗਿਆ ਔਰ ਉਹਨਾਂ ਨੇ ਕਿਹਾ ਇੱਥੇ ਰਾਮਪਾਲ ਜੀ ਸੀ ਕੋਈ ਕਦੇ ਕਹਿਣ ਜੀ ਫਲਾਨਾ ਇੰਚਾਰਜ ਕੋਈ ਫਲਾਨਾ ਚਲੋ ਸਾਡਾ ਨਵਾ ਗਿਆ ਕਈ ਜਿਹੜੇ ਪੁਆਇੰਟਸ ਉਠਾਏ ਹੈਗੇ ਆ ਓਹਦੇ ਵਿਚ ਓਹਨਾ ਨੇ ਅੱਠ ਦਸ ਮਸਲੇ ਦਿੱਤੇ ਆ ਜਿਹਨਾਂ ਦੇ ਉੱਪਰ ਓਹਨਾ ਨੂੰ ਹੈਗਾ ਪੁਲਿਸ ਦੇ ਨਾਲ ਇਹਨਾਂ ਨੇ ਹਲੇ ਤੱਕ ਕਾਰਵਾਈ ਪੁਲਿਸ ਵੱਲੋਂ ਪ੍ਰੋਮਪਟ ਐਕਸ਼ਨ ਨਹੀਂ ਹੁੰਦਾ ਵੀ ਜਿਹੜਾ ਵੀ ਉਹ ਡਿਮਾਂਡਸ ਲੈ ਕੇ ਕੋਈ ਆਉਂਦਾ ਹੈਗਾ ਡਿਲੇ ਹੁੰਦੀ ਹੈ ਕੋਈ ਪ੍ਰੋਬਲਮ ਹੁੰਦੀ ਹੈ ਇਹਦੇ ਕਰਕੇ ਸਮੇਂ ਦੇ ਲੋਕਾਂ ਨੂੰ ਇਨਸਾਫ਼ ਨਹੀਂ ਮਿਲਿਆ ਮੈਂ ਅੱਜ ਇਹਨਾਂ ਦੀਆਂ ਗੱਲਾਂ ਡਿਮਾਂਡ ਸੁਣੀਆਂ ਹੈਗੀਆਂ ਮੈਂ ਨੋਟ ਵੀ ਕੀਤੀਆਂ ਸਾਰੀਆਂ ਬਾਕੀ ਜਿਹੜੀ ਉਹਨਾਂ ਦੇ ਐਸ ਐਚ ਓ ਦੇ ਰਿਗਾਰਡਿੰਗ ਕੋਈ ਹੈਗੀ ਆ ਪ੍ਰੋਬਲਮ ਉਹ ਮੇਰੇ ਲੈਵਲ ਦੀ ਨਹੀਂ ਹੈਗੀ ਉਹ ਐਸ ਐਸ ਪੀ ਦੇ ਲੈਵਲ ਦੀ ਹੈਗੀ ਸਾਰੀਆਂ ਮਸਲੇ ਜਿਹੜੇ ਹੈਗੇ ਆ ਮੈਂ ਨੋਟ ਕਰਦੇ ਹੈਗੇ ਜਿੰਨੇ ਸੋਰਟ ਆਊਟ ਹੁੰਦੇ ਹੈਗੇ ਆ ਜਿਹੜੇ ਕੰਪਲੇਂਟਸ ਆ ਜਿੱਥੇ ਆਮ ਪਬਲਿਕ ਸਫ਼ਰ ਕਰ ਰਹੀ ਹੈ ਇਹ ਸਾਡਾ ਵੈਸੇ ਹੀ ਜਿਹੜਾ ਹੈਗਾ ਆ ਉਹ ਮੁੱਢਲਾ ਦਰਜਾ ਪੁਲਿਸ ਆਫਿਸਰ ਦਾ ਅਤੇ ਅਸੀਂ ਇਮੀਜੀਏਟਲੀ ਬੰਦਿਆਂ ਨੂੰ ਇਨਸਾਫ ਦੇਣਾ ਇਹਨਾਂ ਸਾਰਿਆਂ ਦੇ ਉੱਪਰ ਇਮੀਜੀਏਟਲੀ ਕਾਰਵਾਈ ਹੋਏਗੀ ਇਹ ਤੋਂ ਇਲਾਵਾ ਵੀ ਜਿਹੜੇ ਕੋਈ ਹੋਰ ਕੇਸਿਸ ਪੈਂਡਿੰਗ ਪਏ ਆ ਜਿੱਥੇ ਲੋਕਾਂ ਦੀ ਦਰਿਆਫਤ ਪ੍ਰੋਪਰ ਨਹੀਂ ਹੋ ਰਹੀ ਉਹਨਾਂ ਨੂੰ ਵੀ ਲੁੱਕ ਆਫਟਰ ਕਰਾਂਗੇ ਇਮੀਜੀਏਟਲੀ ਜਿਹੜਾ ਹੈਗਾ ਕੋਸ਼ਿਸ਼ ਕਰਾਂਗੇ ਵੀ ਜਿੰਨੀਆਂ ਵੀ ਪੈਂਡਿੰਗ ਕੰਪਲੇਂਟਸ ਆ ਉਹ ਡਿਸਪੋਜ਼ ਹੋ ਜਾਣ ਸਰ ਇੱਕ ਦੱਸਿਓ ਦੋ ਘੰਟੇ ਦੇ ਕਰੀਬ ਟ੍ਰੈਫਿਕ ਪ੍ਰਭਾਵਿਤ ਰਹੀ ਹੈ ਅਤੇ ਲੋਕ ਜਾਮ ਦੇ ਕਾਰਨ ਤੁਸੀਂ ਮੇਰੇ ਖਿਆਲ ਟ੍ਰੈਫਿਕ ਡਾਇਵਰਟ ਵੀ ਕੀਤੀ ਹੈ
ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪਈ ਆ ਹਾਈਵੇ ਜਾਮ ਰਿਹਾ, ਉਹਦੇ ਸੰਬੰਧ ਤੁਹਾਡਾ ਡਿਪਾਰਟਮੈਂਟ ਕੀ ਕਾਰਵਾਈ ਕਰਨ ਜਾ ਰਿਹਾ? ਇਹਦੇ ਰਿਗਾਰਡਿੰਗ ਜਿਹੜਾ ਜਾਮ ਲੱਗਿਆ ਹੈਗਾ, ਟ੍ਰੈਫਿਕ ਦੀ ਕੋਈ ਪ੍ਰੋਬਲਮ ਆਈ ਹੈ? ਵੈਸੇ ਇਹ ਬੜੇ ਥੋੜੇ ਟਾਈਮ ਲਈ ਜਿਹੜਾ ਹੈਗਾ ਟ੍ਰੈਫਿਕ ਜਾਮ ਲੱਗਿਆ, ਬਾਕੀ ਇਹਨਾਂ ਨੇ ਪਹਿਲਾਂ ਸਾਈਡ ਤੇ ਪ੍ਰੋਟੈਸਟ ਕੀਤਾ, ਬਾਅਦ ਚੋਂ ਆ ਕੇ ਟ੍ਰੈਫਿਕ ਜਾਮ ਕੀਤਾ। ਉਹਦੇ ਲਈ ਅਸੀਂ ਡਿਵਰਸ਼ਨ ਪਲਾਨ ਜਿਹੜਾ ਐਕਟੀਵੇਟ ਕਰਤਾ ਸੀ ਇਮੀਡੀਏਟਲੀ, ਉਹਦੇ ਨਾਲ ਠੀਕ ਰਿਹਾ। ਬਾਕੀ ਜਿਹੜੀ ਇਹਦੀ ਕਾਰਵਾਈ ਹੈਗੀ ਆ, ਉਹ ਜੋ ਵੀ ਲਾਜ਼ਮੀ ਬਣਦੀ ਅਸੀਂ ਕਰਾਂਗੇ। ਪੱਟਾ ਤੱਕ ਹੋ ਗਿਆ, ਦੋਸ਼ੀ ਸ਼ਰਿਆਂ ਬਾਹਰ ਘੁੰਮ ਰਹੇ ਨੇ, ਅੱਜ ਵੀ ਲਲਕਾਰੇ ਮਾਰ ਰਹੇ ਨੇ, ਪਰ ਆਦਮਪੁਰ ਦੀ ਪੁਲਿਸ ਕੋਲ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲੋਕਾਂ ਦੇ